जे इदा ही चलता रहा तो किसी दिन यह भी आप कहांगे कि दुनिया से पंजाब भी हुंदा सी ते दुनिया से सिख भी हुंदा सी। जिन्हां ने पंजाब दे वारस बनना सी उन्हां नू नशियां च गलतान कीता गया, सरदारां दे पुत नाचियां दे मगर लग के नचार बना दिते गए, और उदों बाद हुण जिहड़ा एक एक सी उन्हूं विदेश भेजण लई देश तो विदेश जाण दा सल दलीप वधिया दस सकदा है। अज भी पुछो शेरे पंजाब दे उस दलीप नू, वो दस सकदा है विदेश दा सल की हुंदा है, भगौड़ियां दा देश कोई नहीं हुंदा। यह माहौल बनाया गया ते पंजाब दे नौजवान सोचण कि पंजाब आलणे चों निकले हुए वोट दा वजूद की है, किले तो खुले हुए पशु दी हालत की है, एक चक्के दी टुटी हुई तार नू पुछो धुरे दा वजूद की हुंदा है। इसलिए पंजाब साडा धुरा है, इहनू जिउंदे रखना नौजवानां लई बहुत जरूरी है, ते उहदे वास्ते अज पंजाब च जम्मिआं नू नित मुहिमां वो सानू उन्ना चिर पईआं रहणीआं ने जिन्ना चिर तुहाडा वो शेरे पंजाब दुबारा तुहानू मिल नहीं जांदा ते तुहाडा वो मुड़ घर नहीं बणदा। इसलिए बेनती करदा है कि ये नौजवानी खुद सोचे, जे घर च सप्प वड़ ही गया है, चोर वड़ गया है, तो उस चोर नू फड़ो, घर नू अग ना लाओ, पंजाब तुहाडा घर है, चोर वड़े ने चोर कढ लो, पर चोर चोर कह के घर छड के ना भजो, क्योंकि चोर यही चाहुंदा है पीए पंजाब छड देण, असी इहनू दुनिया ते नक्शे तो खत्म कर दीए। ते जो सामने दिस रहा है वह हालात बने ने, कदे साडा ननकाणा साहब हुंदा सी, कदे साडा सिख राज हुंदा सी, हुण असी क्या करांगे, कदे पंजाब हुंदा सी, हरिमंदर साहब नू कुछ होर बनाउण नू फिरदे आ, गुरद्वारा डांग मार साहिब मंदिर बन गए, होर कई घटनावां वापर गईयां, काली देवी दे मंदिर बना दिते। असी मंदिरां दे विरोधी नहीं, बनाओ जी सदके, पर गुरद्वारे च जदों कदे मंदिर बनता है, असी मंदिर नू गुरद्वारा नहीं बनाया तो तुसीं गुरद्वारियां नू मंदिर क्यों बनाओ, इत्थे सानू दुख जरूर हुंदा है। इसलिए जे इदां ही चलदा रहा तो किसी दिन नू यह भी आपां कहांगे कि दुनिया ते पंजाब भी हुंदा सी ते दुनिया ते सिख भी हुंदा, ते आउण वाले समय च एक वड्डा जिहड़ा नुकसान होण वाला सामने दिसदा है वो तुहाडे तों झल्लिया नहीं जाणा। जिवें राजनीतिक आगूआं ते लोक विश्वास कर लैंदे ने, पर जदों वोटां आउंदियां ने उदों पलटी वज जांदी है। जिवें सुखपाल खहरा वी अज दुबारा फिर कांग्रेस दे विच चले गए ने, ते पहलां कांग्रेस नूं किन्ना गलत भी आपां कह सकदे आ बोलदे रहे ने, सन 84 दी गल भी करदे रहे ने वी अटैक कांग्रेस ने करवाया, ते इदां पलटी वज जाणी इकदम, इहनूं किवें देखदे हो? ਇਹ ਤਾਂ ਪੰਜਾਬ ਦੇ ਲੋਕ ਵੇਖਣ ਜੀ ਕਿ ਦਲ ਬਦਲੂ ਤੇ ਦੂਜੇ ਤੀਜੇ ਜਿਹੜੇ ਬੰਦੇ ਨੇ ਉਹਨਾਂ ਦਾ ਕੀ ਤੁਸੀਂ ਕਰਨਾ, ਇਹ ਸਵਾਲ ਉਹੀ ਜਵਾਬ ਦੇ ਸਕਦੇ ਹਨ ਕਿ ਪਹਿਲਾਂ ਤੁਸੀਂ ਝੂਠ ਬੋਲਦੇ ਸੀ ਕਿ ਹੁਣ ਬੋਲਦੇ ਹੋ, ਜਾਂ ਪਹਿਲਾਂ ਵੀ ਤੁਸੀਂ ਝੂਠ ਬੋਲਿਆ ਤੇ ਹੁਣ ਵੀ ਬੋਲਦੇ ਹੋ, ਜਿਵੇਂ ਕੈਪਟਨ ਸਾਹਿਬ ਕਰਦੇ ਨੇ, ਪਹਿਲਾਂ ਗੁਰਬਾਣੀ ਦੀ ਪੋਥੀ ਫੜ ਕੇ ਕਹਿੰਦੇ ਜੀ ਦੋਸ਼ੀ ਅੰਦਰ ਦੇਵਾਂਗਾ, ਤੇ ਹੁਣ ਉਹੀ ਕੈਪਟਨ ਉਹ ਅੱਖਾਂ ਮਿੱਟੀ ਬੈਠਾ ਹੈ ਜੀ, ਉਹ ਬੇਅਦਬੀਆਂ ਅਤੇ ਉਹਦੀ ਕੰਨ 'ਤੇ ਜੂ ਨਹੀਂ ਸਰਕਦੀ। ਇਸ ਲਈ ਇਹਨਾਂ ਸਵਾਲਾਂ ਦੇ ਜਵਾਬ ਤਾਂ ਇਹੀ ਦੇਣ ਕਿ ਇਹ ਨੀਚ ਨੀਤੀ 'ਤੇ ਕਿਉਂ ਉਤਰ ਆਏ ਨੇ, ਕਿ ਇਹਨਾਂ ਨੂੰ ਪੰਜਾਬ ਤੋਂ ਵੱਧ ਕਿਹੜੀ ਚੀਜ਼ ਚੰਗੀ ਲੱਗਦੀ ਹੈ, ਅਤੇ ਪੰਜਾਬ ਦੇ ਲੋਕ ਖੁਦ ਸੋਚਣ। ਜਿਵੇਂ ਭਾਈ ਸਾਹਿਬ ਜੀ ਦਾ ਇੱਕ ਵਾਰ ਆ ਦਰਬਾਰ ਸਾਹਿਬ ਦੇ ਵਿੱਚ, ਉਹਦਾ ਮੈਂ ਕੀਰਤਨ ਵੀ ਕਰਦਾ ਰਿਹਾ, ਅੱਜ ਵੀ ਕਰਦਾ ਹਾਂ, ਉਹ ਕਹਿੰਦੇ ਕੁੱਤੇ ਦਾ ਸੁਭਾਅ ਹੁੰਦਾ ਕਿ ਚੱਕੀ ਚੱਟਣ ਵਾਲੀ ਆਦਤ ਜਾਂਦੀ ਨਹੀਂ, ਪਰ ਇਹ ਤਾਂ ਬੰਦੇ ਨੇ ਸੋਚਣਾ ਵੀ ਜਿਹਨੂੰ ਚੱਕੀ ਚੱਟਣ ਦੀ ਆਦਤ ਪੈ ਗਈ ਉਹਨੂੰ ਰਾਜ 'ਤੇ ਕਿਉਂ ਬਿਠਾਉਣ ਦੀ ਲੋੜ ਪਈ? ਸੱਪ ਜ਼ਹਿਰ ਉਗਲਦਾ ਹੈ ਅਤੇ ਸਿਆਣਾ ਬੰਦਾ ਨੂੰ ਦੁੱਧ ਕਿਉਂ ਪਾਵੇ? ਖੋਤਾ ਉਹਦੇ ਧੂੜ 'ਚ ਲੇਟਦਾ ਹੈ ਅਤੇ ਖੋਤੇ 'ਤੇ ਚੰਦਨ ਲਾਉਣ ਵਾਲੇ ਦੀ ਗਲਤੀ ਹੈ, ਖੋਤੇ ਦਾ ਤਾਂ ਕੰਮ ਹੀ ਉਹ ਸੀਗਾ। ਪੱਥਰ ਦਾ ਕੰਮ ਹੈ ਪੱਥਰ ਬਣੇ ਰਹਿਣਾ, ਨਿੰਦਕ ਦਾ ਕੰਮ ਹੈ ਨਿੰਦਿਆ 'ਚ ਡੁੱਬੇ ਰਹਿਣਾ, ਪਰ ਇਹਨਾਂ ਸਾਰੀਆਂ ਚੀਜ਼ਾਂ ਘਟਨਾਵਾਂ ਤੋਂ ਮਨੁੱਖ ਨੂੰ ਸਿੱਖਣ ਦੀ ਜ਼ਰੂਰਤ ਹੈ। ਇਹਨਾਂ ਲੋਕਾਂ ਨੇ ਚਾਹੇ ਕੋਈ ਵੀ ਹੋਵੇ, ਜਦੋਂ ਇੱਕ ਵਾਰੀ ਉਹਨੇ ਪੰਜਾਬ ਦੇ ਲੋਕਾਂ ਨਾਲ ਧੋਖਾ ਕੀਤਾ ਹੈ ਅਤੇ ਪੰਜਾਬ ਦੇ ਲੋਕਾਂ ਨੂੰ ਉਹਦਾ ਦੂਜਾ ਬਦਲ ਲੱਭਣ ਦੀ ਜ਼ਰੂਰਤ ਸੀ, ਪਰ ਅਜੇ ਤੱਕ ਮੈਨੂੰ ਨਹੀਂ ਲੱਗਦਾ 98% ਪੰਜਾਬ ਦੇ ਲੋਕ ਆਟਾ ਦਾਲ ਸਕੀਮਾਂ 'ਚ ਗੁਆਚੇ ਹੋਏ ਆ।
ਤੇ ਮੈਨੂੰ ਨਹੀਂ ਲੱਗਦਾ ਅਜੇ ਕਿਤੇ ਨਿਕਲਦੇ ਨਜ਼ਰ ਆਉਣਗੇ। ਇਸੇ ਲਈ ਉਹ ਜਿਹੜੀਆਂ ਮਰਜ਼ੀ ਪਾਰਟੀਆਂ 'ਚ ਜਾਣ, ਜਿਹੜੇ ਮਰਜ਼ੀ ਬਿਆਨ ਦੇਣ, ਉਹਨਾਂ ਨੂੰ ਪਤਾ ਅਗਲੇ ਪਾਸੇ ਕੋਈ ਹੈ ਤਾਂ ਹੈ ਨਹੀਂ ਜਿਹਨੇ ਸਾਨੂੰ ਪੁੱਛਣਾ। ਨੌਜਵਾਨ ਕੌਮ ਦਾ ਸਰਮਾਇਆ ਹੁੰਦੇ ਨੇ, ਲੱਗਦਾ ਨਹੀਂ ਤੁਹਾਨੂੰ ਵੀ ਕੁਆਲੀਫਿਕੇਸ਼ਨ ਵੱਖੋਂ ਵੀ ਇਹਨਾਂ ਨੂੰ ਲਤਾੜਿਆ ਜਾ ਰਿਹਾ। ਨੌਜਵਾਨ ਜਹਾਜ਼ੇ ਚੜ੍ਹ ਕੇ ਬਾਹਰ ਜਾਣਾ ਚਾਹੁੰਦੇ ਨੇ, ਚਾਹੇ ਭੈਣਾਂ ਨੇ ਚਾਹੇ ਨੌਜਵਾਨ ਨੇ, ਉਹ ਇੱਥੇ ਰਹਿਣਾ ਹੀ ਨਹੀਂ ਚਾਹੁੰਦੇ, ਤੰਗ ਆ ਗਏ ਨੇ ਇਹਨਾਂ ਲੋਕਾਂ ਤੋਂ। ਉਹ ਤਾਂ ਮਾਹੌਲ ਬਣਾਇਆ ਗਿਆ ਜੀ ਕਿ ਪੰਜਾਬ ਨੂੰ ਦੁਨੀਆ ਦੇ ਨਕਸ਼ੇ ਤੋਂ ਖਤਮ ਕਰਨਾ ਹੈ। ਇਸ ਲਈ ਉਹ ਕੁਝੀਆਂ ਚਾਲਾਂ ਚੱਲ ਕੇ ਪਹਿਲਾਂ ਸਿੱਖ ਰਾਜ ਬਰਬਾਦ ਕੀਤਾ ਜਾਂਦਾ ਹੈ, ਉਦੋਂ ਬਾਅਦ ਪੰਜਾਬ ਦੀ ਵੰਡ ਕੀਤੀ ਜਾਂਦੀ ਹੈ, ਫਿਰ ਪੰਜਾਬ ਦਾ ਜਿਹੜੀ ਆ ਸੂਬਾ ਸੀ ਉਹਨੂੰ ਸੂਬੀ ਬਣਾਇਆ ਗਿਆ, ਫਿਰ ਉਹਦੀਆਂ ਜ਼ਮੀਨਾਂ ਨੂੰ ਕਿਤੇ ਕਲੋਨੀਆਂ ਕੱਟੀਆਂ, ਕਿਤੇ ਸੜਕਾਂ ਕੱਢੀਆਂ ਅਤੇ ਕਿਤੇ ਛਾਉਣੀਆਂ ਬਣਾਈਆਂ ਗਈਆਂ, ਰਹਿੰਦੀਆਂ ਬਣਾ ਦਿੱਤੀਆਂ ਜਾਣਗੀਆਂ। ਔਰ ਜਿਨ੍ਹਾਂ ਨੇ ਪੰਜਾਬ ਦੇ ਵਾਰਸ ਬਣਨਾ ਸੀ ਉਹਨਾਂ ਨੂੰ ਨਸ਼ਿਆਂ 'ਚ ਗਲਤਾਨ ਕੀਤਾ ਗਿਆ, ਸਰਦਾਰਾਂ ਦੇ ਪੁੱਤ ਨਾਚਿਆਂ ਦੇ ਮਗਰ ਲੱਗ ਕੇ ਨਚਾਰ ਬਣਾ ਦਿੱਤੇ ਗਏ, ਔਰ ਉਦੋਂ ਬਾਅਦ ਹੁਣ ਜਿਹੜਾ ਇੱਕ ਇੱਕ ਸੀ ਉਹਨੂੰ ਵਿਦੇਸ਼ ਭੇਜਣ ਲਈ, ਦੇਸ਼ ਤੋਂ ਵਿਦੇਸ਼ ਜਾਣ ਦਾ ਸੱਲ ਦਲੀਪ ਵਧੀਆ ਦੱਸ ਸਕਦਾ ਹੈ। ਅੱਜ ਵੀ ਪੁੱਛੋ ਸ਼ੇਰੇ ਪੰਜਾਬ ਦੇ ਉਸ ਦਲੀਪ ਨੂੰ, ਉਹ ਦੱਸ ਸਕਦਾ ਵਿਦੇਸ਼ ਦਾ ਸੱਲ ਕੀ ਹੁੰਦਾ, ਭਗੌੜਿਆਂ ਦਾ ਦੇਸ਼ ਕੋਈ ਨਹੀਂ ਹੁੰਦਾ। ਇਹ ਮਾਹੌਲ ਬਣਾਇਆ ਗਿਆ ਅਤੇ ਪੰਜਾਬ ਦੇ ਨੌਜਵਾਨ ਸੋਚਣ ਕਿ ਪੰਜਾਬ ਆਲ੍ਹਣੇ 'ਚੋਂ ਨਿਕਲੇ ਹੋਏ ਵੋਟ ਦਾ ਵਜ਼ੂਦ ਕੀ ਹੈ, ਕਿੱਲੇ ਤੋਂ ਖੁੱਲ੍ਹੇ ਹੋਏ ਪਸ਼ੂ ਦੀ ਹਾਲਤ ਕੀ ਹੈ, ਇੱਕ ਚੱਕੇ ਦੀ ਟੁੱਟੀ ਹੋਈ ਤਾਰ ਨੂੰ ਪੁੱਛੋ ਧੁਰੇ ਦਾ ਵਜੂਦ ਕੀ ਹੁੰਦਾ ਹੈ। ਇਸ ਲਈ ਪੰਜਾਬ ਸਾਡਾ ਧੁਰਾ ਹੈ, ਇਹਨੂੰ ਜਿਉਂਦੇ ਰੱਖਣਾ ਨੌਜਵਾਨਾਂ ਲਈ ਬਹੁਤ ਜ਼ਰੂਰੀ ਹੈ ਅਤੇ ਉਹਦੇ ਵਾਸਤੇ ਅੱਜ ਪੰਜਾਬ 'ਚ ਜੰਮਿਆਂ ਨੂੰ ਨਿੱਤ ਮੁਹਿੰਮਾਂ ਉਹ ਸਾਨੂੰ ਉਨ੍ਹਾਂ ਚਿਰ ਪਈਆਂ ਰਹਿਣੀਆਂ ਨੇ ਜਿੰਨਾ ਚਿਰ ਤੁਹਾਡਾ ਉਹ ਸ਼ੇਰੇ ਪੰਜਾਬ ਦੁਬਾਰਾ ਤੁਹਾਨੂੰ ਮਿਲ ਨਹੀਂ ਜਾਂਦਾ ਅਤੇ ਤੁਹਾਡਾ ਉਹ ਮੁੜ ਘਰ ਨਹੀਂ ਬਣਦਾ। ਇਸ ਲਈ ਬੇਨਤੀ ਕਰਦਾ ਹੈ ਕਿ ਇਹ ਨੌਜਵਾਨੀ ਖੁਦ ਸੋਚੇ, ਜੇ ਘਰ 'ਚ ਸੱਪ ਵੜ ਹੀ ਗਿਆ ਹੈ, ਚੋਰ ਵੜ ਗਿਆ ਹੈ, ਅਤੇ ਉਸ ਚੋਰ ਨੂੰ ਫੜੋ, ਘਰ ਨੂੰ ਅੱਗ ਨਾ ਲਾਓ, ਪੰਜਾਬ ਤੁਹਾਡਾ ਘਰ ਹੈ, ਚੋਰ ਵੜੇ ਨੇ ਚੋਰ ਕੱਢ ਲਓ, ਪਰ ਚੋਰ ਚੋਰ ਕਹਿ ਕੇ ਘਰ ਛੱਡ ਕੇ ਨਾ ਭੱਜੋ, ਕਿਉਂਕਿ ਚੋਰ ਇਹੀ ਚਾਹੁੰਦਾ ਵੀ ਇਹ ਪੰਜਾਬ ਛੱਡ ਦੇਣ, ਅਸੀਂ ਇਹਨੂੰ ਦੁਨੀਆ 'ਤੇ ਨਕਸ਼ੇ ਤੋਂ ਖਤਮ ਕਰ ਦਈਏ। ਅਤੇ ਜੋ ਸਾਹਮਣੇ ਦਿਸ ਰਿਹਾ ਹੈ ਉਹ ਹਾਲਾਤ ਬਣੇ ਨੇ, ਕਦੇ ਸਾਡਾ ਨਨਕਾਣਾ ਸਾਹਿਬ ਹੁੰਦਾ ਸੀ, ਕਦੇ ਸਾਡਾ ਸਿੱਖ ਰਾਜ ਹੁੰਦਾ ਸੀ, ਹੁਣ ਅਸੀਂ ਕਿਆ ਕਰਾਂਗੇ, ਕਦੇ ਪੰਜਾਬ ਹੁੰਦਾ ਸੀ, ਹਰਿਮੰਦਰ ਸਾਹਿਬ ਨੂੰ ਕੁਝ ਹੋਰ ਬਣਾਉਣ ਨੂੰ ਫਿਰਦੇ ਆ, ਗੁਰਦੁਆਰਾ ਡਾਂਗ ਮਾਰ ਸਾਹਿਬ ਮੰਦਰ ਬਣ ਗਏ, ਹੋਰ ਕਈ ਘਟਨਾਵਾਂ ਵਾਪਰ ਗਈਆਂ, ਕਾਲੀ ਦੇਵੀ ਦੇ ਮੰਦਰ ਬਣਾ ਦਿੱਤੇ। ਅਸੀਂ ਮੰਦਰਾਂ ਦੇ ਵਿਰੋਧੀ ਨਹੀਂ, ਬਣਾਓ ਜੀ ਸਦਕੇ, ਪਰ ਗੁਰਦੁਆਰੇ 'ਚ ਜਦੋਂ ਕਦੇ ਮੰਦਰ ਬਣਦਾ ਹੈ, ਅਸੀਂ ਮੰਦਰ ਨੂੰ ਗੁਰਦੁਆਰਾ ਨਹੀਂ ਬਣਾਇਆ ਅਤੇ ਤੁਸੀਂ ਗੁਰਦੁਆਰਿਆਂ ਨੂੰ ਮੰਦਰ ਕਿਉਂ ਬਣਾਓ, ਇੱਥੇ ਸਾਨੂੰ ਦੁੱਖ ਜ਼ਰੂਰ ਹੁੰਦਾ ਹੈ। ਇਸ ਲਈ ਜੇ ਇੱਦਾਂ ਹੀ ਚੱਲਦਾ ਰਿਹਾ ਤਾਂ ਕਿਸੇ ਦਿਨ ਨੂੰ ਇਹ ਵੀ ਆਪਾਂ ਕਹਾਂਗੇ ਕਿ ਦੁਨੀਆ 'ਤੇ ਪੰਜਾਬ ਵੀ ਹੁੰਦਾ ਸੀ ਅਤੇ ਦੁਨੀਆ 'ਤੇ ਸਿੱਖ ਵੀ ਹੁੰਦਾ ਸੀ।